بسم اللہ الرحمن الرحیم. السلام علیکم دوستو. امید ہے سب دوست سب بھائی سب ویورز خیریت نال ہو دے. دوستو میرا نام ہے عمران اسلم وڑیج. دوستو میں بیسیکلی سعودی عربیہ شہر جدہ وچ ہاں. تے ساڈی لوکیشن ساڈے فارم دی لوکیشن ضلع سرگودا تھانہ جھاوریاں چک حیات پورے. تے ساڈے رابطہ نمبر نے دوستو 0341-692-3205 0 پورا 300-896-3690. دوستو جنہاں بھائیاں نوں جنہاں دوستاں نوں نہ سمجھ آوے نمبر دی ڈیٹیل دی ڈسکرپشن اے نمبر دتے ہوندے نے. ساڈے فیس بک پیج ساڈی فیس بک آئی ڈی ساڈے فیس بک گروپ دے لنک وی موجود نے. اتھوں وی تسیں سانوں فالو کر سکدے ہو. تے دوستو ہر روز ہر ویڈیو چ ریکویسٹ کرنا وا بھائی سمجھ کے کر لو دوست سمجھ کے کر لو. یقین منو بڑی محنت کرنی پیندی جے ویڈیو بنان لگے ہاں ویڈیو اپلوڈ کردے ہاں. پاکستان والیاں کول بالکل اتنا ٹائم نہیں. ٹھیک ہے اتنے بزرگ نے بڑی اوکھی یعنی کہ ویڈیو اونج بڑا کام اوکھا جی مالے ڈنگرے کا جنہیں بندیاں مال ڈنگر رکھے ہو انہیں چیزوں کو سمجھتے ہیں. تو دوستو ایک لائک مار دیا کرو تھوڑا کچھ نہیں جانا. یقین منو کچھ نہیں جان لگا لائک مار دیا. تو تھوڑے اگے ریکویسٹ ہے تے بھائی سمجھ گئے دوست سمجھ گئے. انشاءاللہ جانور بھی پورے اچھی طرح کوشش کرنے اچھے تو اچھا جانور لے آئیے مناسب تو مناسب قیمت والا جانور لے کے آئیے. دوستو دوستو دیکھو ساڈے گھر دے جانور نہیں ہوندے. ابھی اگے ساڈے گھر دے جانور نے اسی مول خرید کرنے اپنی پوری کوشش کرنے. یقین منو سارا سارا دن پھردے نے اج ہی ہوری کل سارا دن رہے نے رات واپس گھر آئے نے کہ یار کو اچھے تو اچھا مناسب جانور کو نواں جانور ایک دو لے بھی ہے. ٹھیک ہے نویں جانور لیکن قیمت آئی ہوئی ہیں پیاں نے. جٹ جڑے نے وہ کہنے جی فلانے دی 3 لاکھ دی وکی ساری بھی 3 لاکھ دی انہیں 3 لاکھ تو تھلے منگتا ہی کونی. تو باقی انشاءاللہ اللہ پاک خیر کرے گا دوستو. تو اپنے مویشی منڈی ٹی وی چینل نو دوستو لائک کر لو جڑے دوست نویں نے سبسکرائب کر لو. تو دوستو یہ دو گاواں اگے بھی تمہیں وکھائیاں نے سوئیاں دیا بھی ویڈیو وکھائیاں نے. تو انشاءاللہ اج چوائے دیا بھی دوستوں نے آخیا میں انہوں نے کہا گاواں دونوں وک گئی نے. انہیں کہا بھائی جی پھر بھی ویڈیو وکھا دیو چینل تے ویڈیو لا دیو مہربانی کافی دن ہو گئے تھوڑی ویڈیو نہیں آ رہی. میں کہا آئی صاحب نہیں سن ویلے باہر پھرتے پہ سا مال لبے ڈنگر کو ایک دو اور پا لیے نویں لے لیے. تو باقی انشاءاللہ اللہ پاک خیر کرے گا دوستو. جیڑی چوٹی سی دوجا سوا سوئی سی وہ ویڈیو کل اپلوڈ کی تھی ماجد بھی چوٹی بھی ویک گئی ہے بیانہ دے گئے 20,000 روپیہ بیانہ دے گئے نے. لیکن ایک ہفتہ یا دو ہفتے ساڈے کول ہی چوٹی رہنی ہے. انہیں ریکویسٹ کی میں کہ آئی صاحب پھر بھی ٹھیک ہے جی سہ والی چیز ہے تصا نہیں سی کرنا. آئی صاحب آخیا پتر بندہ نہیں موڑن ہوں تو جو نصیب ہے ساڈا پھر بھی ملے گا. تو انہیں مطلب اپنی کو مجھا ویچنیا نے یا کہ کرنا کہ آئی صاحب دوجے پیسے دے کے تو چوٹی اپنی لے جانے اپنی چو گئے نے پاس کر گئے نے. یقین منو دو مجھا دونوں انہیں چوئیاں نے. تو ساڈا ایک کزن نے بھائی بھی ہے میرا مامو بھی لگتا ہے وہ بھی ویڈیو بنا رہے ہیں کیمرے ہی بند سن انہیں کو ویڈیو بنی نہیں. زیادہ تر ہاتھ ہوں کیونکہ دوستو اسی جی نویں جنریشن ہاں جی یعنی کہ جی ینگ ہاں اسی اس چیز کو سمجھنے موبائل کس طرح استعمال کرنا ہے ویڈیو تصویر انہوں نظر ہی نہیں آیا. نہیں تو اج بھی تمہیں مجھے لائیو ویڈیو وکھانی سی کہ بندے آئے نے چوندے پے نے انہیں ماج لے لی اتنے جی لئی پوری ڈیٹیل نال. لیکن وہ جس ٹائم بعد ہی ویکی نہیں جی کیمرے ہی بند نے. تو چلو خیر جو جس چیز کی بہتری ایسے شاید کوئی بہتری ہے. تو دعا منگنی چاہیے دوستو جو ساڈے آکی بہتر ہے ساڈے گھر والوں کے فیملی اللہ پاک وہ کرے. اسی دوستو نہیں جی جانتے کہ یہ ساڈے آکی بہتر ہے. کدی بھی آکھو کہ اللہ پاک ہے میرے واسطے کر دے نہیں یا اللہ پاک جی میرے آکی بہتر ہے میرے گھر والوں واسطے میری فیملی واسطے وہ نہیں کر دے. تو باقی انشاءاللہ اللہ پاک خیر کرے گا دوستو. اے گاں وے دوستو ویکھو ماشاءاللہ اچھی گاں ایسی ہے بھی اچھی دودھ بھی اچھا جے. تے لیکن دوستو ایک اور میں چیز نال نال انشاءاللہ تہاڈے نال گپ شپ لاندا رہواں دا دوستو. ڈنگر جڑے سجریاں گاواں ہوندیاں نے میرے دوستو میرے بھائیو دیہاڑ 2-3-4 دے مطلب دودھ نہیں بنتے. دودھ مشین کو نہیں کہ بٹن دبانا کہ دودھ تے نہ آ جانا. محنت کرنی پہ تھوڑا جہاں سامنا پہنتا ہے ونڈا پٹھے پھر موسم تہاڈے سامنے وچ جنی کو گرمی پاکستان وچ پی رہی ہے. ٹھیک ہے تے مطلب موسم دا پٹھے دا بڑا فرق ہوندا. جوار دودھ نہیں جے پوے دودھ نہیں جے. ٹھیک ہے لوسن برسن ایسا پٹھے ہونے دودھ یا مکئی پا لو یا مگے سیلج وغیرہ پا لو. ساڈے ہوں جوار تے پو پاندے نے انہاں دودھ نہیں. چلو ٹھیک ہے پھر بھی نظام گاواں مجھا اپنا کھا کے ٹھڈ پاڑ کے ماڑا موٹا دیندیاں پیاں نے. تے لیکن اے پٹھا نہیں آکھو کہ دودھ والے پٹھے نے. تے دودھ والا پٹھا لوسن تے برسن تے مکئی تے مکئی دا سیلج جودری کنک ہور بوڑے پٹھے نے چجن جنوں جنتر بھی کوئی دوست کہہ دے.
ਤੇ ਦੋਸਤੋ ਫਿਰ ਵੀ ਗਰਮੀ ਦੇ ਵਿੱਚ ਜਿਹੜੀਆਂ ਗਾਵਾਂ ਦੀ ਲਿਮਟ ਹੈ 25 ਤੋਂ 26 ਲੀਟਰ, ਉਹ ਗਾਵਾਂ 15-16 ਲੀਟਰ ਦੁੱਧ ਦਿੰਦੀਆਂ ਨੇ ਅਤੇ ਬੜਾ ਮੁਸ਼ਕਲ ਉਹ ਵੀ ਹਵਾ ਚਲਦੀ ਰਹੇ। ਦੇਖੋ ਦੋਸਤੋ, ਅਸਾਂ ਕੋਈ ਇਹਨਾਂ 'ਤੇ ਏਸੀ ਕੋ ਨਹੀਂ ਲਾਏ, ਨਾਰਮਲ ਗਾਵਾਂ ਨੇ, ਕਰਾਸ ਗਾਵਾਂ ਨੇ, ਸਿਰਫ ਵਿੱਚ ਖੁੱਲ੍ਹਾ ਜਿਹਾ ਸਾਡਾ ਸ਼ੈੱਡ ਜਿਹਾ ਬਣਿਆ, ਸ਼ੈੱਡ ਵੀ ਬਰਾਂਡਾ ਜਿਹਾ ਬਣੇ ਆ। ਜਿਹੜੇ ਦੋਸਤ ਸਾਡੇ ਫਾਰਮ 'ਤੇ ਗਏ ਨੇ, ਸਾਡੇ ਡੇਰੇ 'ਤੇ ਗਏ ਨੇ, ਸਾਡਾ ਲੋਕਲ ਜਿਹਾ ਡੇਰਾ, ਦੇਸੀ ਜਿਹਾ ਮੁੱਲ, ਅਸੀਂ ਕੋਈ ਜੇ ਦੋਸਤੋ ਕਿ ਅਸੀਂ ਆਖੇ ਅਸੀਂ ਰਹੀ ਸਾਰੇ ਲੈਂਡ ਲਾਰਡ, ਪਰ ਅਲਹਮਦੁਲਿਲਾ ਅੱਲਾਹ ਪਾਕ ਦਾ ਸ਼ੁਕਰ ਹੈ, ਅੱਲਾਹ ਪਾਕ ਦਾ ਸ਼ੁਕਰ ਹੈ, ਇਸ ਕਾਬਲ ਨਹੀਂ ਅਸੀਂ ਜਿੰਨਾ ਅੱਲਾਹ ਪਾਕ ਦਿੱਤੇ ਆ, ਜਿੰਨਾ ਅੱਲਾਹ ਪਾਕ ਦੇ ਰਿਹਾ। ਇਹ ਸਭ ਮੇਰੇ ਦੋਸਤੋ ਤੁਹਾਡੀਆਂ ਦੁਆਵਾਂ ਦਾ ਨਤੀਜਾ, ਅਤੇ ਇਨਸ਼ਾਅੱਲਾ ਦੋਸਤੋ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਡੰਗਰਾਂ ਦੀ ਵੀਡੀਓ, ਤਸਵੀਰਾਂ, ਪਿਕਚਰ ਲੱਭਦੀਆਂ ਰਹਿਣ ਦੀਆਂ ਅਪਲੋਡ ਕਰਦੇ ਰਹਾਂ। ਦੇਖੋ ਜੀ, ਅਸੀਂ ਫੇਸਬੁੱਕ 'ਤੇ ਪਿਕਚਰ ਅਪਲੋਡ ਕਰਦੇ ਹਾਂ ਜ਼ਿਆਦਾਤਰ, ਕਿਉਂਕਿ ਵੀਡੀਓ ਇੱਥੇ ਪਿਕਚਰ ਕਈ ਮੈਂ ਜੋੜ ਕੇ ਵੀ ਇੱਥੇ ਅਪਲੋਡ ਕਰ ਦਈਦੀਆਂ। ਚਲੋ ਯਾਰ, ਰੌਣਕ ਮੇਲਾ ਲੱਗਾ ਰਹੇ, ਲਾਉਂਦੇ ਰਹਾਂਗੇ। ਦੋ ਗਾਵਾਂ ਦੋਸਤੋ ਹੋਰ ਵੀ ਆਉਂਦੀਆਂ ਨੇ, ਉਹ ਵੀ ਤੁਹਾਨੂੰ ਇਨਸ਼ਾਅੱਲਾ ਵਿਖਾਉਂਦੇ, ਇਨਸ਼ਾਅੱਲਾ ਅਪਲੋਡ ਵੀਡੀਓ ਕਰਾਂਦਾ। ਥੋੜ੍ਹਾ ਜਿਹਾ ਨੈੱਟ ਦਾ ਕਈ ਵਾਰ ਮਸਲਾ ਹੁੰਦਾ, ਵੀਡੀਓ ਬੜੀ ਮੁਸ਼ਕਲ ਅਪਲੋਡ ਹੁੰਦੀ ਹੈ। ਇਹ ਵੀਡੀਓ ਮੈਨੂੰ ਦੋਸਤੋ ਪਾਕਿਸਤਾਨ ਤੋਂ ਪਹਿਲੇ ਆਉਂਦੀ, ਫਿਰ ਮੈਂ ਅਪਲੋਡ ਕਰਨਾ, ਕਿਉਂਕਿ ਉੱਥੇ ਕੋਈ ਐਸਾ ਬੰਦਾ ਸਾਡਾ ਨਹੀਂ ਕਿ ਜਿਹੜਾ ਉੱਥੇ ਵੀਡੀਓ ਅਪਲੋਡ ਕਰਦੇ, ਨਹੀਂ ਤਾਂ ਬਹੁਤ ਜਲਦੀ ਅਪਲੋਡ ਹੋ ਜੇ ਕਰੇ। ਦੋਸਤੋ ਇਹ ਵੀ ਗਾਂ ਵੇਖ ਗਈ ਹੈ, ਦੂਸਰਾ ਸੁਬਾ ਗਾਂ ਸੂਈ ਹੈ ਸਾਡੇ ਕੋਲ, ਇਹਨੇ ਵੱਛਾ ਦਿੱਤਾ ਮਾਸ਼ਾਅੱਲਾ, ਬਾਲੇ ਜੇ ਰੰਗ ਦਾ, ਰੱਤਾ ਬੜਾ ਰੰਗ ਹੈ, ਥਣ ਗਾਂ ਕੋਲ ਚੰਗਾ ਕਰਾਸ ਗਾਂ ਹੈ ਜੀ, ਠੀਕ ਹੈ। ਅਤੇ ਜ਼ਿਆਦਾ ਤਾਂ ਫਰੀਦੀਆਂ ਨੇ, 70% ਮੇਰੇ ਹਿਸਾਬ ਹੈ। ਦੋਸਤੋ ਸਾਡੇ ਘਰ ਦੀਆਂ ਨਹੀਂ ਹੁੰਦੀਆਂ, ਅਸੀਂ ਆਖੀਏ ਕਿ ਅਸੀਂ ਇਹਨਾਂ ਨੇ ਬੀਂ ਧਰਾਏ ਨੇ ਜਾਂ ਸਾਡੇ ਘਰ ਦੀਆਂ ਜੰਮੀਆਂ ਨੇ ਜਾਂ ਸਾਨੂੰ ਇਹਨਾਂ ਦੀ ਮਾਵਾਂ ਦਾ ਪਤਾ, ਨਹੀਂ ਬਿਲਕੁਲ ਨਹੀਂ ਪਤਾ, ਸਾਡਾ ਅੰਦਾਜ਼ਾ ਹੁੰਦਾ, ਬਾਕੀ ਮੇਰੇ ਦੋਸਤੋ ਅੱਲਾਹ ਪਾਕ ਬਿਹਤਰ ਜਾਣਨ ਵਾਲਾ ਹੁੰਦਾ। ਅਸੀਂ ਆਖੀਏ ਕਿ 100 ਲੀਟਰ ਦੇ ਦੀ, 80 ਲੀਟਰ ਦੇ ਦੀ, 30 ਦੇ ਦੀ, 35 ਕਰ ਦੀ, ਇੰਨਾ ਕਰੇ ਦੀ, ਉਹ ਗੱਲਾਂ ਮੇਰੇ ਹਿਸਾਬ ਵਿੱਚ ਫਜ਼ੂਲ ਨੇ। ਅਤੇ ਬਾਕੀ ਮੈਂ ਦੋਸਤੋ ਹਰ ਵਾਰੀ ਗੱਲ ਕਰਨਾ, ਮੇਰੇ ਕੋਲ ਤੁਹਾਡੇ ਨਸੀਬ ਨਹੀਂ ਬਣਦੇ, ਤੁਹਾਡੇ ਮੇਰੇ ਕੋਲੋਂ ਨਹੀਂ ਬਣਦੇ, ਜਾਂ ਹਾਜੀ ਸਾਹਿਬ ਕੋਲ ਮੇਰੇ ਬਣਦੇ ਹੋਣ ਤਾਂ ਮੈਂ ਇੰਜ ਬਾਹਰ ਧੱਕੇ ਪਰਦੇਸ ਹੀ ਨਾ ਖਾਵਾਂ, ਮੈਂ ਵੀ ਘਰ 'ਚ ਆ ਜਾਵਾਂ, ਉੱਥੇ ਘਰ ਆਪਣੇ ਬਹਿ ਕੇ ਖਾਵਾਂ, ਅਤੇ ਪਰਦੇਸ ਅਸੀਂ ਆਏ ਹਾਂ ਮੇਰੇ ਦੋਸਤੋ ਐਸੇ ਵਾਸਤੇ, ਆਪਣੀ ਰੋਟੀ ਵਾਸਤੇ, ਆਪਣੇ ਰਿਜ਼ਕ ਵਾਸਤੇ। ਚਲੋ ਜੀ, ਅੱਲਾਹ ਪਾਕ ਨੇ ਲਾਈ ਅਲਹਮਦੁਲਿਲਾ ਅੱਛੀ ਜੋਬ ਹੈ ਮੇਰੀ, ਅਤੇ ਅੱਲਾਹ ਪਾਕ ਦਾ ਜਿੰਨਾ ਸ਼ੁਕਰ ਅਦਾ ਕਰਾਂ ਉਤਨਾ ਕੰਮ ਹੈ। ਅਤੇ ਦੋਸਤੋ ਗਾਂ ਹੇਠ ਮਾਸ਼ਾਅੱਲਾ ਬਹੁਤ ਦੁੱਧ ਹੈ, ਬਹੁਤ ਦੁੱਧ ਹੈ, ਮੌਸਮ ਦੇ ਲਿਹਾਜ਼ ਨਾਲ, ਪੈਸਿਆਂ ਦੇ ਲਿਹਾਜ਼ ਨਾਲ, ਗਾਂ ਦੇ ਹਿਸਾਬ ਨਾਲ, ਮਾਸ਼ਾਅੱਲਾ ਮਾਸ਼ਾਅੱਲਾ ਦੋਸਤੋ। ਅੱਗੋਂ ਨੇ ਨਸੀਬ, ਅੱਲਾਹ ਪਾਕ ਭਾਈ ਹੋਰਾਂ ਨੂੰ ਨਸੀਬ ਕਰੇ, ਚੋਣੀ ਪੀਣੀ ਦੇ ਜੀ, ਠੀਕ ਹੈ ਜੀ। ਦੋਸਤੋ ਇੱਦਾਂ ਵੀ ਬਿਆਨਾ ਆਇਆ ਪਿਆ, ਠੀਕ ਹੈ, ਉਹਨਾਂ ਗਾਂ ਕੁਝ ਦਿਨਾਂ ਬਾਅਦ ਖੜਨੀ ਸਾਡੇ ਕੋਲ, 2-4 ਦਿਨ, ਜਿੰਨੇ ਦਿਨ ਪਤਾ ਨਹੀਂ ਕਿੰਨੇ ਦਿਨ ਗਾਂ ਰੁਕਦੀ, ਉਸ ਤੋਂ ਬਾਅਦ ਗਾਂ ਲੈ ਕੇ ਜਾਣੀ ਅਸਾਂ ਦੇਖਿਆ। ਲੇਕਿਨ ਅਗਲੇ ਕੁਝ ਬੰਦਿਆਂ ਦੀ ਮਜਬੂਰੀਆਂ ਵੀ ਹੁੰਦੀਆਂ ਨੇ, ਇਤਨਾ ਬਿਆਨਾ ਨਹੀਂ, ਤਕਰੀਬਨ 75,000 ਰੁਪਇਆ ਉਹਨਾਂ ਟ੍ਰਾਂਸਫਰ ਕੀਤਾ, 1-2 ਦਿਨ ਹੋ ਗਏ ਨੇ, ਉਹਨਾਂ ਪੈਸੇ ਪਾ ਛੱਡੇ ਨੇ ਸਾਡੇ ਕੋਲ, ਉਹਨਾਂ ਦੀ ਅਮਾਨਤ ਹੈ ਗਾਂ, ਅੱਲਾਹ ਉਹਨਾਂ ਦੇ ਨਸੀਬ ਕਰੇ, ਅੱਲਾਹ ਪਾਕ ਇਹਦੇ ਸਾਹ ਲੰਮੇ ਕਰੇ। ਅਤੇ ਦੋਸਤੋ ਇਸ ਤੋਂ ਇਲਾਵਾ ਵੀ ਸਾਡੇ ਕੋਲ ਗਾਵਾਂ ਆਏ ਨੇ, 2 ਗਾਵਾਂ ਅੱਜ ਆਈਆਂ ਨੇ, ਉਹਨਾਂ ਦੀ ਮੈਂ ਵੀਡੀਓ ਅਪਲੋਡ ਕਰਾਂਦਾ, ਜਰਸੀ ਗਾਂ ਦੀ ਵੀ ਦੁੱਧ ਦੀ ਵੀਡੀਓ ਅਪਲੋਡ ਕਰਾਂਦਾ, ਉਹ ਵੀ ਇਨਸ਼ਾਅੱਲਾ ਤੁਹਾਨੂੰ ਵਿਖਾਉਂਦਾ। ਅਤੇ ਦੋਸਤੋ ਫਿਰ ਮੈਂ ਰਿਕੁਐਸਟ ਕਰਾਂਦਾ ਤੁਹਾਡੇ ਅੱਗੇ ਕਿ ਪਲੀਜ਼ ਪਲੀਜ਼ ਵੀਡੀਓ ਲਾਈਕ ਕਰ ਦਿਆ ਕਰੋ, ਯਕੀਨ ਮੰਨੋ 1,000 ਵਿਊਵਰਸ ਹੁੰਦਾ ਅਤੇ 80-100 ਲਾਈਕ ਹੁੰਦਾ, ਇਹ ਛੱਡ ਦਿਓ ਕੰਜੂਤੀ, ਛੱਡ ਦਿਓ ਕੁਝ ਨਹੀਂ ਜੇ, ਅਤੇ ਹੌਸਲਾ ਅਫਜ਼ਾਈ ਹੁੰਦੀ ਜੀ, ਹੌਸਲਾ ਅਫਜ਼ਾਈ ਹੋ ਜਾਂਦੀ ਅਗਲੇ ਬੰਦੇ ਦੀ, ਯਾਰ ਤੁਸੀਂ ਬਾਹਰ ਬੈਠੇ ਹੋ ਪ੍ਰਦੇਸ਼ਾਂ ਵਿੱਚ, ਅਸੀਂ ਪ੍ਰਦੇਸ਼ਾਂ ਵਿੱਚ, ਆ ਕਿੱਥੋਂ ਵੀਡੀਓ ਬਣਦੀ, ਤੁਹਾਨੂੰ ਘਰ ਬੈਠੇ ਲਾਈਵ ਆਰਚੀ ਦਿਖਾ ਰਹੇ ਹਾਂ। ਅਤੇ ਬਾਕੀ ਲੱਭਦੇ ਜੇ ਨਸੀਬ ਇਨਸ਼ਾਅੱਲਾ, ਦੁਆ ਗਾਵਾਂ ਤੁਸੀਂ ਮੇਰੇ ਵਾਸਤੇ ਦੁਆ ਕਰਨੀ, ਮੈਂ ਤੁਹਾਡੇ ਵਾਸਤੇ ਕਰਨੀ, ਅੱਲਾਹ ਪਾਕ ਸਭ ਵਾਸਤੇ ਬਿਹਤਰ ਕਰੇ ਜੀ, ਅੱਲਾਹ ਪਾਕ ਸਭ ਦਾ ਉੱਥੇ ਨਿਜ਼ਾਮ ਬਣਾਏ, ਅਤੇ ਅੱਲਾਹ ਪਾਕ ਸਾਡੀ ਪ੍ਰਦੇਸ਼ ਤੋਂ ਚੂਕ ਛੁਡਾਏ। ਅਤੇ ਘਰ ਆਪਣੇ ਬੜੀ ਚੀਜ਼ ਹੁੰਦੇ ਨੇ, ਸੁੱਕੀ ਗਿੱਲੀ ਵੀ ਖਾ ਲੈਣੀ, ਉੱਥੇ ਲੱਖ ਹੈ, ਅਤੇ ਅੱਲਾਹ ਪਾਕ ਸਭ ਦਾ ਉੱਥੇ ਨਿਜ਼ਾਮ ਚਲਾਇਆ ਜੀ। ਬਾਕੀ ਇਹ ਸ਼ੌਕ ਨਾਲ ਕੰਮ ਹੈ ਮੇਰੇ ਦੋਸਤੋ, ਸ਼ੌਕ ਤੋਂ ਇਲਾਵਾ ਕੰਮ ਅਸੀਂ ਨਹੀਂ ਕਰ ਸਕਦੇ, ਡੰਗਰਾਂ ਦਾ ਕੰਮ ਐਸਾ ਹੈ। ਬਾਕੀ ਇਹ ਬਾਬੇ ਨੇ, ਤੁਸੀਂ ਵੇਖਦੇ ਹੋ ਇਹਨਾਂ ਦੀ ਹਾਲਤ ਕੈਸੀ ਹੋਈ ਹੁੰਦੀ ਪਸੀਨੇ ਵਿੱਚ ਗਰਮੀ 'ਚ, ਇਹੀ ਹਿਸਾਬ ਹੈ ਮੇਰੇ ਦੋਸਤੋ ਡੰਗਰਾਂ ਦਾ, ਅਤੇ ਉਹ ਤੁਸੀਂ ਖੁਦ ਸੋਚ ਲਓ, ਖੁਦ ਅੰਦਾਜ਼ਾ ਲਾਉਣਾ ਚਾਹੀਦਾ ਕਿ ਯਾਰ ਇਸ ਗਰਮੀ 'ਚ ਇਤਨਾ ਇਤਨਾ ਦੁੱਧ, ਜੇ ਮੌਸਮ ਠੀਕ ਹੋਵੇ, ਪੱਠਾ ਛੱਟਾ ਠੀਕ ਹੋਵੇ, ਗਾਵਾਂ ਹੋਰ ਦਿਹਾੜੇ 15-20 ਤੋਂ ਬਾਅਦ ਆਪਣੀ ਐਵਰੇਜ ਮਸਲਾ ਦੋਸਤੋ, ਬਾਲਟੀ ਬਾਲਟੀ ਵੀ ਦੁੱਧ ਦਿੰਦੀਆਂ ਰਹਿਣ ਤਾਂ ਬਹੁਤ ਹੈ। ਅੱਲਾਹ ਪਾਕ ਤੁਹਾਨੂੰ ਨਸੀਬ ਕਰੇ, ਇਨਸ਼ਾਅੱਲਾ ਜਿੰਨੀ ਬਚੀ ਰਹੇ ਜੇ, ਅੱਲਾਹ ਪਾਕ ਤੁਹਾਨੂੰ ਝੁਗਣੀ ਦੇ ਬੱਚਿਆ, ਅੱਲਾਹ ਦੇ ਸਾਹ ਲੰਬੇ ਕਰੇ, ਅਤੇ ਸਾਹ ਨਾਲ ਰੱਜੀ ਦਾ ਪੁੱਤਰਾ ਦੁੱਧ ਸੇਰ ਘੱਟ ਅਤੇ ਸੇਰ ਵੱਧ, ਜੋ ਨਸੀਬ ਨੇ ਇਨਸ਼ਾਅੱਲਾ ਜਿੰਨੀਆਂ ਬੱਚੀਆਂ ਰਹਿਣ, ਅੱਲਾਹ ਨਸੀਬ ਕਰੇ ਜੇ ਪੁੱਤਰਾ। ਬਹੁਤ ਅਸਲਾਮ ਵਾਲੇਕੁਮ।